ਹੈ ਤੁਹਾਡੀ ਆਪਣੀ ਸ਼ਾਲੂ ਲੈ ਕੇ ਹਾਜ਼ਰ ਤੁਹਾਡਾ ਆਪਣਾ ਪਸੰਦੀਦਾ ਸ਼ੋਅ ਯਾਨੀ ਵਾਓ ਕਿਆ ਸੀਨ ਹੈ। ਮੇਰੀ ਗੱਲ ਸੁਣੋ, ਅੱਜ ਨਾ ਮੈਂ ਸੂਟ ਪਾਇਆ, ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਪਰ ਮੈਂ ਨਾ ਕਨਫਿਊਜ਼ ਹਾਂ ਵੀ ਮੇਰੇ ਸੂਟ ਜ਼ਿਆਦਾ ਜੱਚਦੇ ਆ ਜਾਂ ਫਿਰ ਜੀਨ ਜ਼ਿਆਦਾ ਜੱਚਦੀ ਆ, ਅਤੇ ਸਵੇਰ ਦੇ ਸਾਰੇ ਮਜ਼ਾਕ ਉਡਾਈ ਜਾ ਰਹੇ ਹਾਂ। ਤੁਸੀਂ ਉਹ ਦੱਸ ਦਿਓ, ਕੋਈ ਸੂਟ ਸੋਹਣੇ ਲੱਗਦੇ ਆ ਜਾਂ ਜੀਨ ਸੋਹਣੀ ਲੱਗਦੀ ਆ? ਦਿਲਜੀਤ ਦੱਸ, ਅੱਜ ਤੁਸੀਂ ਵੀ ਹੱਸ ਰਹੇ ਹੋ ਮੇਰੇ 'ਤੇ? ਉਹ ਮੇਰੀ ਗੱਲ ਸੁਣੋ, ਨਾਲੇ ਮੈਂ ਨਾ ਤੁਹਾਨੂੰ ਹੱਸਣ ਨੂੰ ਨਹੀਂ ਕਿਹਾ ਸੀ, ਮੈਂ ਤਾਂ ਇਹ ਪੁੱਛ ਰਹੀ ਸੀ ਮੇਰੇ ਜੀਨ ਜ਼ਿਆਦਾ ਸੋਹਣੀ ਲੱਗਦੀ ਹੈ ਸੂਟ ਜ਼ਿਆਦਾ ਸੋਹਣੇ ਲੱਗਦੇ ਆ? ਤੁਸੀਂ ਦੱਸ ਦਿਓ। ਐਡੀ ਸੋਹਣੀ ਸਿਹਤ ਦਿੱਤੀ ਰੱਬ ਨੇ ਤੁਹਾਨੂੰ। ਹਾਏ, ਹੁਣ ਤਾਂ ਪੱਕਾ ਮੈਂ ਟੌਮੀ ਦੀ ਜੀਨੇ ਲਊਂਗੀ, ਪਰ ਇੱਕ ਗੱਲ ਆ, ਉਹ ਤਾਂ ਮਹਿੰਗੀ ਬਹੁਤ ਆਉਂਦੀ ਆ, ਮਤਲਬ ਪੈਸੇ ਬਹੁਤ ਲੱਗਦੇ ਉਹ ਤੇ। ਹਾਏ, ਤੁਸੀਂ ਕਿੰਨੇ ਚੰਗੇ ਹੋ, ਲਿਓ ਦੇ ਦੋ। ਇਹ ਤਾਂ ਨਾ ਧੋਖਾ ਹੈ, ਵੈਸੇ ਤਾਂ ਹੀ ਤੁਹਾਡੇ ਨਾਲ ਧੋਖਾ ਹੁੰਦਾ ਜਿਹੜਾ ਤੁਸੀਂ ਦੂਜਿਆਂ ਨਾਲ ਧੋਖਾ ਕਰਦੇ ਹੋ, ਤਾਂ ਹੀ ਸਹੇਲੀ ਛੱਡ ਗਈ। ਮੈਂ ਤਾਂ ਕਹਿੰਦੀ ਬਹੁਤ ਵਧੀਆ ਹੋਇਆ। ਤੁਹਾਨੂੰ ਕਿਹਨੇ ਦੱਸਤਾ ਜੀ? ਦਿਲ ਟੁੱਟੇ ਆਸ਼ਿਕਾਂ ਦੀ ਮਹਿਫਿਲ ਵਿੱਚ ਆ ਕੇ ਕਦੇ ਤੂੰ ਬਹਿ ਸੱਜਣਾ। ਓ ਸੋ ਸੈਡ। ਵੈਸੇ ਇੱਕ ਗੱਲ ਪੁੱਛਾਂ, ਤੁਸੀਂ ਉਹਨੂੰ ਛੱਡਿਆ ਸੀ ਕਿ ਉਹਨੇ ਤੁਹਾਨੂੰ ਛੱਡਿਆ ਸੀ? ਅੱਛਾ, ਕੀ ਕਿਹਾ ਸੀ ਵੈਸੇ ਉਹਨੂੰ? ਤੂੰ ਲੌਂਗ ਟਾਈਮ ਮੰਗਦੀ ਐ ਯਾਰੀਆਂ, ਠੱਗ ਲਾਈਫ ਦੇ ਵਿੱਚ ਜੱਟ ਦੀ ਸਾਦਾ ਵਸਾ ਕੋਈ ਨਾ, ਤੂੰ ਲੌਂਗ ਟਾਈਮ ਮੰਗਦੀ ਐ ਯਾਰੀਆਂ। ਓਏ ਓਏ, ਹੁਣ ਤਾਂ ਕੱਲੇ ਕੱਲੇ ਮੌਜਾਂ, ਹੁਣ ਤਾਂ ਹਨਾ ਮੈਂ ਵੀ ਸੋਚ ਲਿਆ, ਮੈਂ ਵੀ ਨਾ ਵਿਆਹ ਕਰਾਉਣਾ ਹੀ ਨੀ ਹੈਗਾ। ਅੱਜ ਕੱਲ ਜਾਪਾਨ ਦੇ ਵਿੱਚ 35-40% ਲੋਕ ਵਿਆਹ ਨਹੀਂ ਕਰਾ ਰਹੇ। ਓਹੋ, ਜੇ ਜਾਪਾਨੀ ਨੀ ਵਿਆਹ ਕਰਾ ਰਹੇ ਤਾਂ ਮੈਂ ਵੀ ਨਾ ਕਰਾਵਾਂ। ਨਾਲੇ ਤੁਹਾਡੇ ਤਾਂ ਨਾ ਹਾਲ ਮਾੜੇ ਸੀ ਤਾਂ ਤੁਹਾਡਾ ਵਿਆਹ ਹੋਇਆ, ਮਤਲਬ ਜਿਹੜੀ ਕੁੜੀ ਨੂੰ ਤੁਸੀਂ ਧੋਖਾ ਦਿੱਤਾ ਨਾ, ਉਹਨੇ ਸਾਰਾ ਦੱਸਤਾ ਮੈਨੂੰ। ਪਤਾ ਕੀ ਕਹਿੰਦੀ ਸੀ ਤੁਹਾਡੇ ਬਾਰੇ? ਦਿਲ ਤੇਰਾ ਕਾਲਾ ਮੁੰਡਿਆ, ਭਾਵੇਂ ਚੰਨ ਤੋਂ ਸਮੱਖਾ ਤੇਰਾ ਮੂੰਹ। ਹੁਣ ਬੋਲੋ, ਸਾਰਾ ਪਤਾ ਮੈਨੂੰ, ਠੀਕ ਹੈ ਨਾ? ਵੈਸੇ ਇੱਕ ਗੱਲ ਦੱਸੋ, ਕੁੜੀ ਨੂੰ ਪ੍ਰਪੋਜ਼ ਤੁਸੀਂ ਕੀਤਾ ਸੀ ਕਿ ਉਹਨੇ ਤੁਹਾਨੂੰ ਕੀਤਾ ਸੀ? ਵੈਸੇ ਹੈਰਾਨਗੀ ਦੀ ਗੱਲ ਆ ਵੀ ਕੁੜੀ ਮੰਨ ਕਿਵੇਂ ਗਈ, ਮੈਨੂੰ ਨਾ ਸਾਰਾ ਪਤਾ, ਝੂਠੀਆਂ ਤਰੀਫਾਂ ਕਰੀਆਂ ਸੀ ਨਾ ਉਹਦੀਆਂ। ਦੱਸੋ ਦੱਸੋ ਦੱਸੋ, ਕੀ ਕੀ ਝੂਠ ਬੋਲਿਆ ਸੀ? ਅੱਗ ਸੜਕਾਂ ਨੂੰ ਲਾਉਣ ਵਾਲੀ ਏ, ਤੂੰ ਚੱਲਾ ਸਾਰਾ ਗੈਂਗ ਕਰਤਾ, ਨੀ ਕੱਲਾ ਕੱਲਾ ਹੈਂਗ ਕਰਤਾ। ਆਏ ਹਾਏ, ਵੈਸੇ ਇੱਕ ਗੱਲ ਆ, ਹੁਣ ਤਾਂ ਤੁਹਾਨੂੰ ਛੱਡ ਗਈ, ਹੁਣ ਆਪਾਂ ਨੇ ਉਹਦੀਆਂ ਕੀ ਗੱਲਾਂ ਕਰਨੀਆਂ ਹਨਾ। ਵੈਸੇ ਗੱਲ ਕਹਾਂ, ਮੇਰੀ ਨਾ ਇੱਕ ਸਹੇਲੀ ਆ, ਉਹ ਨਾ ਤੁਹਾਨੂੰ ਪਸੰਦ ਬਹੁਤ ਕਰਦੀ ਆ, ਸੱਚੀ ਕਹਿ ਰਹੀ ਆ। ਆਏ ਹਾਏ, ਦੇਖੀ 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 ਕਿੰਨਾ ਖੁਸ਼ ਹੈ। ਪਰ ਇੱਕ ਗੱਲ ਹੋਰ ਆ, ਮੈਂ ਤੁਹਾਨੂੰ ਕਿਉਂ ਦੱਸਾਂ, ਤੁਸੀਂ ਤਾਂ ਵਿਆਹ ਨਹੀਂ ਕਰਾਉਣਾ, ਮਤਲਬ ਤੁਸੀਂ ਤਾਂ ਕੈਂਸਲ ਕੀਤਾ ਹੋਇਆ ਵਿਆਹ, ਫਿਰ ਉਹਦੇ ਬਾਰੇ ਗੱਲ ਕਰਕੇ ਕੀ ਫਾਇਦਾ ਹਨਾ? ਤੇਰੀ ਸਾਲੀ ਲਿਖੀ ਵੀ ਲਵ ਮੈਰਿਜ ਸੀ। ਆ ਦੇਖ ਦੇਖ ਦੇ ਦੇ, ਮੈਨੂੰ ਨਾ ਤੁਹਾਡਾ ਸਾਰਾ ਪਤਾ ਮੁੰਡਿਆਂ ਦਾ, ਐਵੇਂ ਝੂਠੀਆਂ ਕਹੀ ਜਾਓਗੇ, ਮੈਂ ਨਹੀਂ ਵਿਆਹ ਕਰਾਉਣਾ, ਮੈਂ ਨਹੀਂ ਵਿਆਹ ਕਰਾਉਣਾ, ਹੋਰ ਪਸੰਦ ਤੁਹਾਨੂੰ ਇੰਨੀਆਂ ਹੁੰਦੀਆਂ ਨੇ। ਚਲੋ ਛੱਡੋ, ਵੈਸੇ ਇੱਕ ਸੱਚੀ ਗੱਲ ਦੱਸਾਂ, ਤੁਹਾਨੂੰ ਨਾ ਸੱਚੀ ਬਹੁਤ ਪਸੰਦ ਕਰਦੀ ਹੋ, ਪਤਾ ਕੀ ਕਹਿੰਦੇ ਸੀ ਤੁਹਾਡੇ ਬਾਰੇ? ਛੇਤੀ ਦੱਸ ਦੇ, ਮੈਂ ਮਰ ਜਾਣਾ ਖੁਸ਼ੀ 'ਚ। ਗਿਆ ਪਸੰਦ ਹਾਣ ਦਾ ਮੁੰਡਾ 14ਵੀਂ ਦੇ ਚੰਦ ਵਰਗਾ। ਹਾਂ, ਕਿਵੇਂ ਦੀ ਲੱਗੀ ਫਿਰ ਕੁੜੀ? ਹੁਣ ਟੱਕਰਿਆ ਹਾਣ ਨੂੰ ਹਾਣੀ, ਇਹ ਛੜੀ ਤੇ ਮੈਂ ਛੜਾ। ਓਏ ਓਏ, ਮਤਲਬ ਵਿਆਹ ਦੀਆਂ ਤਿਆਰੀਆਂ, ਕੁੜੀ ਪਸੰਦ ਆ। ਚਲੋ ਐਵੇਂ ਕਰਿਓ, ਹੁਣ ਮੈਨੂੰ ਤਾਂ ਤੁਸੀਂ ਪਾਰਟੀ ਦੇਣੀ ਹੋ ਹੈ ਨਾ, ਤੁਸੀਂ ਐਵੇਂ ਕਰੋ, ਮੈਨੂੰ ਨਾ ਜਲੇਬੀਆਂ ਖਿਲਾ ਦਿਓ। ਤੈਨੂੰ ਮੈਂ ਖਿਲਾਉਣਾ ਜਲੇਬੀਆਂ? ਹਾਂ, ਦੇਖੀ ਕਿੱਦਾਂ ਗੁੱਸਾ ਕਰ ਰਹੇ ਹੋ। ਹੁਣ ਨਾਲੇ ਮੇਰੀ ਗੱਲ ਸੁਣੋ, ਮੈਂ ਜਲੇਬੀਆਂ ਹੀ ਖਾਣੀਆਂ, ਹੁਣ ਪੈਗ ਪੁੱਗ ਲਾਉਣ ਤੋਂ ਤਾਂ ਮੈਂ ਰਹੀ। ਤੈਨੂੰ ਦਿਆਂ ਬੀਅਰ ਬਾਰ ਖੋਲ ਕੇ ਮੈਂ। ਯਾਰ ਆਹ ਗਲਤ ਗੱਲ ਆ। ਚੱਲ ਮੈਂ ਤਾਂ ਚੱਲੀ ਹਾਂ, ਮੈਂ ਤੁਹਾਨੂੰ ਬੁਲਾਉਣਾ ਹੀ ਨਹੀਂ ਹੈਗਾ ਹੁਣ, ਸੱਚੀ ਮੈਂ ਚੱਲੀ ਹਾਂ ਦਰਸ਼ਕੋ, ਪਰ ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਦੇਖਦੇ ਰਹੋ ਚੈਨਲ ਸ਼ਾਮ ਪੰਜਾਬੀ, ਮਾੜ ਪੰਜਾਬ ਦਾ। ਬਾਏ ਬਾਏ।